ग्राम पंचायत तलवंडी चौधरिया की चोन कमीशन दियां हदायतों मुताबिक चोन की गई, जिस विच सरपंची दे उम्मीदवार बलविंदर सिंह लड्डू, बख्शीत सिंह फौजी अते परमजीत सिंह साबी चोन मैदान विच निकले। जबरदस्त टक्कर विच बलविंदर सिंह लड्डू अते बख्शीत सिंह फौजी रहे। तलवंडी चौधरिया के सरकारी प्रायमरी स्कूल विच बने 88 और 99 बूथा ते तकरीबन रात 8 बजे तक वोटा पोल हुंदियां रहियां। पंचा दियां वोटा पैण ते उपरंत नतीजे सामने किए गए, पर सरपंची की चोन का नतीजा लगभग 11 बजे ऐलानिया गया, जिस विच बलविंदर सिंह लड्डू 129 वोटा ते जेतू करार दिता गया। सरपंच बलविंदर सिंह लड्डू की टीम विच बीबी सुरिंदर कौर, जसविंदर कौर, रणजीत कौर, जसवंत कौर पालच, जसविंदर कौर, सतनाम सिंह साबी, कोच वीरपाल, दविंदर सिंह ओठी, रणजीत सिंह राजा, कमलजीत सिंह बबला, धीरज कुमार शर्मा पंचा ने विरोधियों को हरा के जित हासिल की। सुल्तानपुर लोधी तो पत्रकार बिक्रम तलवंडी विशेष रिपोर्ट। जी जित की खुशी सरपंच बलविंदर सिंह लड्डू के समूह जिन्हें भी मैंबर उन्होंने टीम उन्होंने जित की खुशी इतने हाजिर हुई असी लोग जिन्होंने सहयोग दिता एक नहीं दो ही समुचा पिंड ने सहयोग दिता जी सफलतापूर्वक इन्हों की झोली गई आ पहला तो और सारे सारे बहुत बहुत बधाई करते हैं। इसे नाल ही कि हर बंदे ने जिन्हें भी वोटर सी जिसने वोट पाई जिन्हें नहीं भी पाई वो भी धन्यवाद इन्हां सारे उम्मीदवार ने ये लैके चलना वा भी असी जिते हाँ तो ये लोगों के सहयोग नाल जिते हाँ इस संगत के सहयोग नाल जिते हाँ तो इस करके हर बंदे जिहड़ा तुहाडे घर पुजदा वा जां तुहानूं कमली कहिंदा वा उहनूं जी आया आखना तुहाडा पहला फर्ज। अच्छा हुण मैं बहुता डिटेल च नहीं जांदा तो मैं हुण बेनती करूँगा सरपंच हरजिंदर सिंह सबका सरपंच जिन्हां ने इस चोन विच बहुत वड्डा योगदान अदा कीता और वो इस जित ते जिथे वधाई देना आए आप सारे उत्थे वो भी खुशी का इजहार करेंगे। सरदार हरजिंदर सिंह कमान। गुरु प्यारी साध संगत जी, वाहेगुरु जी का खालसा वाहेगुरु जी की फतेह। सतगुरां दी सच्चे पातशाह दी बड़ी पार बख्शिश कृपा हुई है वे जित्तां प्राप्त हुई तो एडे वड्डे घोल दे विच्चों जित प्राप्त करनी कोई सौखा काम नहीं गा। हर बंदे नूं कहना हर बंदे दे अंदर वड़ना उन्हूं कंपेल करना भी मेरे ते विश्वास करो बहुत सतगुरां दी बहुत वड्डी कृपा आ। उस तों बाद साध संगत आउंदी है जिहदी बख्शिश दे नाल इह जित्तां प्राप्त हुंदियां आ। सो साध संगत जिहड़ियां संगतां आईयां आ जिहड़ियां नहीं भी आईयां उन्हां दा भी बहुत बहुत धन्नवाद आ। जित्थों तक असीं अपनी गल करदे आ ਤੁਸੀਂ ਰਾਏ ਕਰਾਏ ਜਾਂਦੇ ਹੋਵੋਗੇ ਜਦੋਂ ਆਪਾਂ ਵੋਟਾਂ ਕਹਿਣ ਜਾਂਦੇ ਹਾਂ ਅਸੀਂ ਤਾਂ ਹਿੱਕ ਤਾਣ ਕੇ ਮਦਦ ਕੀਤੀ ਹੈ। 100 ਚੋਂ 1 ਬੰਦਾ ਵੀ ਇਹ ਗੱਲ ਨਹੀਂ ਕਹੂਗਾ ਵੀ ਹਰਜਿੰਦਰ ਨੇ ਕਦੀ ਕਿਹਾ ਹੋਵੇ ਵੀ ਵੋਟ ਵੇਖ ਲਿਓ ਜਿੱਦਾਂ ਤੁਹਾਡੀ ਮਰਜ਼ੀ ਨਾ ਇੱਕੋ ਨਾ ਜਵਾਨ 'ਤੇ ਰਿਹਾ 8-10 ਦਿਨ ਵੀ ਲੱਡੂ ਨੂੰ ਪਾਉਣੀ ਲੱਡੂ ਨੂੰ ਪਾਉਣੀ ਲੱਡੂ ਨੂੰ ਪਾਉਣੀ ਇਸ ਤੋਂ ਇਲਾਵਾ ਕੋਈ ਲੱਭ ਅਤੇ ਨਾ ਹੀ ਗੁਰੂ ਮਹਾਰਾਜ ਦਾ ਸਤਿਕਾਰ ਕਰਦੇ ਹਾਂ ਨਾ ਹੀ ਬੇਈਮਾਨੀ ਨਾਲ ਕਦੀ ਕਿਸੇ ਨਾਲ ਚੱਲੇ ਹਾਂ। ਜਿਹਦੇ ਨਾਲ ਚੱਲਣਾ ਆ ਉਹਦੇ ਨਾਲ ਸੱਚੇ ਮਨੋਂ ਹੀ ਚੱਲਣਾ ਨਹੀਂ ਚੱਲਣਾ ਤਾਂ ਉੱਥੇ ਪਾਸ ਵੱਟ ਜਾਣਾ ਨਹੀਂ ਵੀ ਸਾਡਾ। ਸੋ ਜ਼ਿੰਮੇਵਾਰੀਆਂ ਬਹੁਤ ਪਈਆਂ ਆ, ਨਗਰ ਵੱਡਾ ਆ, ਸਮੱਸਿਆਵਾਂ ਬਹੁਤ ਆ, ਸਾਰਿਆਂ ਨੂੰ ਨਾਲ ਲੈ ਕੇ ਚੱਲੋ, ਸਾਰਿਆਂ ਦੀ ਸਲਾਹ ਲਓ, ਕਾਇਦੇ ਕਾਨੂੰਨ 'ਚ ਰਹੋ, ਇਹ ਸਾਰੀਆਂ ਗੱਲਾਂ ਧਿਆਨ 'ਚ ਰੱਖਣੀਆਂ ਪੈਂਦੀਆਂ ਆ। ਜਿਹੜੇ ਮੈਂਬਰ ਸਾਹਿਬਾਨ ਵੀ ਬਣੇ ਆ ਉਹਨਾਂ ਦਾ ਵੀ ਬਹੁਤ ਧੰਨਵਾਦ ਆ, ਸਾਰਿਆਂ ਨੇ ਵੱਖੋ ਵੱਖਰੀ ਮਿਹਨਤ ਕੀਤੀ ਹੈ। ਪ੍ਰਧਾਨ ਜੀ ਜਿਹੜੇ ਸਰਪੰਚ ਸਾਹਿਬ ਬਣੇ ਆਪਣੇ ਬਲਵਿੰਦਰ ਸਿੰਘ ਇਹੀ ਜਿੰਨਾ ਖੱਟਿਆ ਕਮਾਇਆ ਅੱਜ ਤੇਰੀ ਝੋਲੀ ਪਾ ਜਾਣਾ ਆ ਇਹਨੂੰ ਤਾਂ ਸਾਂਭ ਲੈ ਬਸ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਮੇਰਾ ਸਤਿਗੁਰ ਨਦਰ ਕਰੇ। ਮੇਰੇ ਵਾਹਿਗੁਰੂ ਸੱਚੇ ਪਾਤਸ਼ਾਹ ਅਕਾਲ ਪੁਰਖ ਦੀ ਅਪਾਰ ਕਿਰਪਾ ਹੋਈ ਆ। ਸਭ ਤੋਂ ਪਹਿਲਾਂ ਇਸ ਜਿੱਤ ਵਾਸਤੇ ਮੈਂ ਉਹ ਵਾਹਿਗੁਰੂ ਅਕਾਲ ਪੁਰਖ ਸੱਚੇ ਪਾਤਸ਼ਾਹ ਦਾ ਸ਼ੁਕਰਗੁਜ਼ਾਰ ਹਾਂ। ਜਿੱਦਾਂ ਸਾਡੇ ਸਰਪੰਚ ਸਾਹਿਬ ਨੇ ਕਿਹਾ ਕਿ ਕੋਈ ਇਹ ਛੋਟੇ ਘੋਲ ਨਹੀਂ, ਇਹ ਵਾਹਿਗੁਰੂ ਦੀ ਕਿਰਪਾ ਦੇ ਨਾਲ ਹੀ ਸਭ ਕੁਝ ਸੰਭਵ ਆ। ਜੇ ਆਪਾਂ ਨੂੰ ਇੱਕ ਇੱਕ ਬੰਦੇ ਦਾ ਸਹਿਯੋਗ ਮਿਲਦਾ ਜਾਂ ਆਪਾਂ ਨੂੰ ਇੱਕ ਇੱਕ ਬੰਦੇ ਵੱਲੋਂ
हाँ पक्की हंगारा मिलता। यह मेरा वाहगुरु परमात्मा ही ये जोड़ मेले बना सच्चे पातशाह। इस टाइम मैं नवी चुनी हुई पंचायत साढ़े सरपंच नवे सरपंच सरदार बलविंदर सिंह लड्डू जी उन्होंने नाल समूह नवे चुने मैंबर साहबान जिन्हें इस नगर के करीम आ सपोर्टर ते वोटर सब नूं मुबारकबाद पेश करदा ते बहुत बहुत बधाइयां दिंदा ते आओ फतेह दी सांझ पाईए। वाहिगुरू जी का खालसा वाहिगुरू जी की फतेह। जिथे जिथे अज बड़ा ही खुशी का दिहाड़ा वा उथे उथे साढ़े जी टीम बनी आ नवी टीम बनी आ साढ़े जिन्ने मैंबर साहबान नाल बड़े सूझवान नवी सोच वाले आ साडा सरपंच भी नवी सोच वाला इन्हां तों सानू बहुत वड्डियां आउण वाले पंजां सालां दे विच उम्मीदां वा। ते साडे सरपंच ने एक होर गल कही सीगी कि वाकई नगर दे विच अजे बड़े बहुत ही वड्डे काम करन वाले आ। मैं इत्थों तक भी कह लूँगा जे आपां जीरो तों वी कह लईए स्टार्ट करना ते जीरो तों स्टार्ट करन वाली गल ही आ क्योंकि बहुत वड्डे वड्डे जिहड़े अजे सुधार करन वाले आ ते इन्हां तों ही बड़ी वड्डी आस रखदे आ। एक हाथ जोड़ के ये बड़े सूझवान वैसे भी सियाने आ इन्हां नूं हाथ जोड़ के बेनती करांगे कि जिहड़े तुहाडे सपोर्टर आ उन्हां दा ते तुसीं हर वेले जी आया करना ही करना। अज इन्हां सपोर्टरां दी कल्यां दी जिम्मेवारी तुहाडी नहीं। जे साडे पिंड दा 10,000 दी आबादी आ जां 5,000 4,000 वोटर आ ते मैं कहिंदा एक एक जी अज तुहाडी इह जिम्मेवारी बणदी आ। इस करके सारिआं नूं ही नाल लै के चलना आपां सारिआं दा ही सत्कार करना। अज तों बाद बण तों बाद साडे लई कोई बगाना नहीं ते कोई साडा बहुता नेड़ला नहीं सारिआं दा ही सत्कार करना वा। तो इस करके मैं एक बार सारिआं नूं वधाई दिंदा तुसीं बड़े सूझवान हो ते इन्हां को खिमां दा जाजक हां। वाहिगुरू जी का खालसा वाहिगुरू जी की फतेह। जितने किया मानस क्या बचाता राम ये सारी खेड परमेश्वर दी आ। उन्हें बड़ी महान कृपा कीती आ। बड़े समय समय तो लोड़ सी तो सारे नगर ने बहुत वड्डा सहयोग पा के ये जो नवी टीम चुनी गई आ सरदार बलविंदर सिंह जी लड्डू साका प्रधान कोऑपरेटिव सोसायटी और उन्होंने नाल नवे मैंबर साहबान इन्हां सारिआं नूं चुने जाण ते बहुत बहुत वधाइयां। सारे नगर नूं बहुत बहुत वधाइयां क्योंकि ये किसी एक का कम नहीं हुंदा। जदों आपां जित जांदे आ फिर आपां नूं सारिआं ने वोटां पाईआं और सारिआं दे सहयोग नाल आपां बणे आ और सारिआं लई आपां कार्ज करने आ। कोई भी आवे कोई मोहर लवाउण आउंदा कोई किसे काम आउंदा आपां उहनूं किसे नूं इह नहीं कहिणा वी भाई तूं मेरी उदों मुखालफत कीती सी। इह पिछले समें च गल्लां होईआं और इह गल्लां साडे कोल आईआं पर आपां इस रीत नूं तोड़ना और अगे वधना। सारिआं दे सहयोग नाल नवीं टीम ते है ही होर वी पिंड चों बलवंत दे नाल लै के ਆਪਾਂ ਜਿੱਥੇ ਵੀ ਜਿਹੜੇ ਕਾਰਜ ਕਰਨ ਵਾਲੇ ਆ ਉਹ ਸਲਾਹਣਾ ਕਰਾਂਗੇ ਅਤੇ ਉਹਦੇ ਵਿੱਚ ਆਪਾਂ ਨੂੰ ਵੀ ਤਰੱਕੀ ਵੀ ਮਿਲੇਗੀ ਮਾਣ ਵੀ ਮਿਲੇਗਾ ਸਤਿਕਾਰ ਵੀ ਮਿਲੇਗਾ। ਮੈਂ ਇਸ ਤੋਂ ਲੰਬਾ ਨਹੀਂ ਬੋਲਣਾ ਬਸ ਸਿੱਧੀ ਕਹਾਂਗਾ ਸਾਰਿਆਂ ਨੂੰ ਬੇਨਤੀ ਆ ਕੇ ਆਪ ਵੱਧ ਚੜ੍ਹ ਕੇ ਜੋ ਇਹ ਪਿੰਡ ਦੇ ਸਹਿਯੋਗ ਦੇ ਵਿੱਚ ਹਿੱਸਾ ਪਾਓ ਇੱਥੇ ਆਉਣ 'ਤੇ ਸਾਰਿਆਂ ਨੂੰ ਜੀ ਆਇਆਂ। ਇਸ ਨਵੀਂ ਬਣੀ ਪੰਚਾਇਤ ਜ਼ਿੰਮੇਵਾਰ ਸਾਥੀ ਆਏ ਸਾਰਿਆਂ ਨੂੰ ਜੈ ਭੀਮ ਜੈ ਭਾਰਤ। ਮੇਰੀ ਇਸ ਨਵੀਂ ਟੀਮ ਨੂੰ ਮੇਰੇ ਵੱਲੋਂ ਮੁਬਾਰਕਾਂ ਸਾਰੇ ਨਗਰ ਨੂੰ ਮੁਬਾਰਕਾਂ। ਮੇਰੀ ਕੁਛ ਬੇਨਤੀ ਆ ਸਰਪੰਚ ਸਾਹਿਬ ਬਲਵਿੰਦਰ ਜੀ ਜਿਹੜੇ ਨਵੇਂ ਸਰਪੰਚ ਬਣੇ ਆ ਉਹ ਥੋੜ੍ਹਾ ਜਿਹਾ ਮੇਰੀ ਗੱਲ ਵੱਲ ਧਿਆਨ ਦੇਣ ਵੀ ਮੈਂ ਇਹ ਗੱਲ ਕਹਿ ਰਿਹਾ ਕਿ ਸਭ ਨਾਲੋਂ ਜ਼ਿਆਦਾ ਸਾਨੂੰ ਸਾਡੇ ਸਕੂਲ ਦੀ ਸਿੱਖਿਆ ਦੀ ਲੋੜ ਆ। ਪਿੱਛੇ ਵੀ ਮੈਂ ਇੱਕ ਵਾਰੀ ਕਿਹਾ ਸੀ ਕਿ ਜਿੰਨਾ ਪੰਚਾਇਤ ਪਿੰਡ ਵੱਲ ਧਿਆਨ ਦਿੰਦੀ ਆ ਉਹਦੇ ਨੂੰ ਵੱਧ ਜਿਹੜਾ ਸਾਨੂੰ ਧਿਆਨ ਸਕੂਲ ਵੱਲ ਵੀ ਦੇਣਾ ਚਾਹੀਦਾ। ਜਿਵੇਂ ਹੁਣੇ ਹੁਣੇ ਗੱਲ ਮਾਸਟਰ ਜੀ ਨੇ ਕੀਤੀ ਹਸਪਤਾਲ ਦੀ, ਇੱਕ ਐਡਾ ਵੱਡਾ ਪਿੰਡ ਹੋਵੇ ਉਹਦੇ ਵਿੱਚ ਹਸਪਤਾਲ ਨਾ ਹੋਵੇ, ਖਾਣ ਲਈ ਕਿਤੇ ਬੁਖਾਰ ਦੀ ਗੋਲੀ ਨਾ ਮਿਲੇ, ਬਈ ਬੜੀ ਘਟੀਆ ਗੱਲ ਆ। ਇਹ ਨਵੀਂ ਟੀਮ ਜਿਹੜੀ ਆ
इन्हां गल्लां वल ध्यान देवे। मैं ज़्यादा कुछ ना कहां, मेरे वालों सारिआं नूं जय भीम जय पाई ਦੀ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਦਾ ਫਰਮਾਨ ਹੈ, ਕੀਤਾ ਲੋੜੀਏ ਕੰਮ ਸੋ ਹਰ ਪਏ ਆਖੀਏ, ਕਾਰਜ ਦੇ ਸਵਾਲ ਸਤਿਗੁਰ ਸੱਚ ਸਾਖੀਏ। ਜੋ ਸਤਿਗੁਰਾਂ ਜੀ ਨੇ ਕਾਰਜ ਸਰਦਾਰ ਬਲਵਿੰਦਰ ਸਿੰਘ ਜੀ ਅਤੇ ਸਮੂਹ ਮੈਂਬਰ ਸਾਹਿਬਾਨ ਨੂੰ ਬਖਸ਼ਿਸ਼ ਕੀਤਾ ਸੀ, ਉਹ ਅੱਜ ਅਪਾਰ ਕਿਰਪਾ ਬਖਸ਼ਿਸ਼ ਹੋਈ। ਸਤਿਗੁਰੂ ਜੀ ਦਾ ਫਰਮਾਨ ਹੈ, ਸੁਣੀ ਅਰਦਾਸ ਸਵਾਮੀ ਮੇਰੇ ਸਰਬ ਕਲਾ ਬਣਿਆਈ, ਪ੍ਰਗਟ ਭਈ ਸਗਲੇ ਜੁਗੇ ਅੰਤਰ ਗੁਰੂ ਨਾਨਕ ਕੀ ਵਡਿਆਈ। ਇਹ ਰਹਿਮਤਾਂ ਦੇ ਮਾਲਕ ਸਤਿਗੁਰ ਧੰਨ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਅਪਾਰ ਕਿਰਪਾ ਬਖਸ਼ਿਸ਼ ਹੋਈ। ਸਰਦਾਰ ਬਲਵਿੰਦਰ ਸਿੰਘ ਜੀ ਜੋ ਕਿ ਪਿਛਲੇ ਕਾਫੀ ਸਮੇਂ ਤੋਂ ਆਪਣੇ ਨਗਰ ਦੀ ਸੇਵਾ ਵਾਸਤੇ ਜੂਝ ਰਹੇ ਸਨ, ਤੋ ਇਸ ਵਾਰ ਸਰਬੱਤ ਸੰਗਤਾਂ ਨੇ ਸਾਰੇ ਨਗਰ ਨੇ ਰਲ ਮਿਲ ਕੇ ਇਹਨਾਂ ਦਾ ਤਣੋ ਮਨੋ ਧਨੋ ਸਾਥ ਦੇ ਕੇ ਆਪਣੇ ਗ੍ਰਹਿ ਵਿਖੇ ਸੰਗਤਾਂ ਦੇ ਚਰਨ ਪਵਾ ਕਰਕੇ ਸਤਿਗੁਰਾਂ ਨੇ ਅਰਦਾਸ ਸੁਣੀ। ਸਤਿਗੁਰਾਂ ਦੀ ਬੜੀ ਕਿਰਪਾ ਹੋਈ ਹੈ। ਸਤਿਗੁਰੂ ਜੀ ਮਹਾਰਾਜ ਕਿਰਪਾ ਕਰਨ, ਸਰਦਾਰ ਬਲਵਿੰਦਰ ਸਿੰਘ ਜੀ, ਲੱਡੂ, ਸਰਪੰਚ ਸਾਹਿਬ, ਸਾਰੇ ਮੈਂਬਰ ਸਾਹਿਬਾਨ, ਸਤਿਗੁਰਾਂ ਜੀ ਇਹਨਾਂ ਦੇ ਸਿਰ 'ਤੇ ਮਿਹਰ ਭਰਿਆ ਹੱਥ ਰੱਖ ਕੇ ਨਗਰ ਦੀ ਸੇਵਾ ਵੱਧ ਚੜ੍ਹ ਕੇ ਕਰਵਾਉਣ। ਕਿਸੇ ਦਾ ਵੀ ਕੋਈ ਵੀ ਕੰਮ ਹੈ, ਸਰਬੱਤ ਸੰਗਤਾਂ ਬੇਨਤੀ ਕਰਕੇ, ਇਹਨਾਂ ਨੂੰ ਬੇਨਤੀ ਕਰਕੇ ਆਪਣਾ ਸਹਿਯੋਗ ਪਾ ਸਕਦੇ ਹੋ। ਸਾਰੀਆਂ ਸੰਗਤਾਂ ਵਧਾਈ ਦੀਆਂ ਪਾਤਰ ਹਨ। ਸਰਦਾਰ ਬਲਵਿੰਦਰ ਸਿੰਘ ਜੀ, ਲੱਡੂ, ਸਰਪੰਚ ਸਾਹਿਬ, ਸਾਰੇ ਮੈਂਬਰ ਸਾਹਿਬਾਨ ਦਾ ਬਹੁਤ ਬਹੁਤ ਧੰਨਵਾਦ। ਤਨ ਮਨ ਨਾਲ ਸੇਵਾ ਕਰਕੇ ਨਗਰ ਨੂੰ ਹੋਰ ਵੀ ਵਧੀਆ ਸੁਸੱਜੇ ਢੰਗ ਨਾਲ ਨਿਖਾਰਨਗੇ। ਸੋ ਪਿਛਲੀ ਵਾਰ ਇਹ 'ਚ ਕੋਈ ਦੌਰ ਆਏ ਨਹੀਂ, ਅਸੀਂ ਸਰਦਾਰ ਬਖਸ਼ੀਸ਼ ਸਿੰਘ ਫੌਜੀ ਸਾਹਿਬ ਦਾ ਬੜਾ ਸਾਥ ਦਿੱਤਾ ਸੀ ਤਣੋ ਮਣੋ। ਚਲੋ ਜੋ ਹੋ ਗਿਆ ਬਹੁਤ ਵਧੀਆ, ਮਹਾਰਾਜ ਨੇ ਕਿਰਪਾ ਕੀਤੀ। ਇਸ ਵਾਰ ਮਹਾਰਾਜ ਨੇ ਕਿਰਪਾ ਕੀਤੀ, ਸਰਦਾਰ ਬਲਵਿੰਦਰ ਸਿੰਘ ਲੱਡੂ ਜੀ ਦਾ ਹੀ ਬੜਾ ਤਗੜਾ ਸਾਥ ਦੇ ਕੇ ਇਹਨਾਂ ਨੂੰ ਜਿਤਾਇਆ। ਮਹਾਰਾਜ ਕਿਰਪਾ ਕਰਨ, ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਸੋ ਸਾਰੀਆਂ ਸੰਗਤਾਂ ਦਾ ਇੱਥੇ ਆਉਣ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ। ਬੜੀ ਕਿਰਪਾ ਹੋਈ ਕਾਲਪੁਰ ਸਾਹਿਬ ਜੀ, ਉਹਨਾਂ ਦੀ ਕਿਰਪਾ ਕਈ ਸਾਰੀ ਸੰਗਤ, ਸਾਰੇ ਪਿੰਡ ਨੇ, ਸਾਰੇ ਨਗਰ ਨੇ ਮੈਨੂੰ ਸਹਿਯੋਗ ਦਿੱਤਾ ਹੈ। ਉਹਨਾਂ ਦੀ ਕਿਰਪਾ ਕਈ ਸਾਰੇ, ਮੈਂ ਨਹੀਂ ਯੋਗਾ ਨਹੀਂ ਹੈਗਾ, ਜਿੰਨਾ ਸੰਗਤਾਂ ਨੇ ਮੈਨੂੰ ਸਹਿਯੋਗ ਦਿੱਤਾ ਵਾ, ਮੈਂ ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਹਾਂ। ਵਾਹਿਗੁਰੂ ਜੀ ਕਾ ਖਾਲਸਾ। ਹਾਂਜੀ ਹਾਂਜੀ, ਇੱਕ ਮਿੰਟ ਵੇਟ। ਹਾਂਜੀ, ਬਲਾਕ ਸੁਲਤਾਨਪੁਰ ਲੋਧੀ ਦੇ ਪਿੰਡ ਤਲਵੰਡੀ ਚੌਧਰੀਆਂ ਦੇ ਤੁਸੀਂ ਇਸ ਵੇਲੇ ਸਰਪੰਚ ਬਣੇ ਹੋ, ਕੀ ਮਹਿਸੂਸ ਕਰ ਰਹੇ ਹੋ? ਮੈਂ ਤਾਂ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ ਅਤੇ ਵਾਹਿਗੁਰੂ ਜੀ ਕੀ ਫਤਿਹ। ਮੈਂ ਸਭ ਤੋਂ ਪਹਿਲਾਂ ਪਰਮਾਤਮਾ ਦਾ ਬਹੁਤ ਬਹੁਤ ਧੰਨਵਾਦ ਕਰਦਾ ਵਾਂ, ਏਡੇ ਵੱਡੇ ਪਿੰਡ ਦਾ ਵਿੱਚ ਮੈਂ ਸਹਿਯੋਗ ਦੇ ਕੇ ਵੱਧ ਤੋਂ ਵੱਧ ਸੰਗਤਾਂ ਦਾ, ਭਰਾਵਾਂ ਨੇ, ਭੈਣਾਂ ਨੇ, ਮਾਵਾਂ ਨੇ, ਅਤੇ ਵੱਧ ਤੋਂ ਵੱਧ ਵੋਟਾਂ ਪਾ ਕੇ ਮੈਨੂੰ ਕਾਮਯਾਬ ਕੀਤਾ ਵਾ, ਅਤੇ ਸਾਰੇ ਨਗਰ ਦਾ ਮੈਂ ਬਹੁਤ ਬਹੁਤ ਧੰਨਵਾਦੀ ਹਾਂ। ਅੱਗੇ ਪਿੰਡ ਦੇ ਵਿੱਚ ਹੋਰ ਵੀ ਵਿਕਾਸ ਕਾਰਜ ਕਰਨ ਵਾਲੇ ਬਹੁਤ ਪਏ ਹਨ, ਅਤੇ ਉਹ ਕਿੱਦਾਂ ਅਤੇ ਕਿੱਦਾਂ ਕਿਸ ਤਰ੍ਹਾਂ ਸ਼ੁਰੂ ਕਰੋਗੇ ਤੁਸੀਂ? ਸਾਰੇ ਪਿੰਡ ਦੇ ਸਹਿਯੋਗ ਨਾਲ, ਸਾਰਿਆਂ ਸਲਾਹ ਲੈ ਕੇ, ਪੁਰਾਣੇ ਇਹਨਾਂ ਕੰਮਾਂ ਵਿੱਚ ਜਿਹੜੇ ਲੱਗੇ ਰਹੇ ਪਹਿਲਾਂ ਸੂਝਵਾਨ ਬੰਦੇ, ਸਾਰਿਆਂ ਦੀ ਸਲਾਹ ਦੇ ਨਾਲ ਇਹ ਕੰਮ ਨੇਪਰੇ ਚਾੜਾਂਗੇ। ਨਗਰ ਵਾਸੀਆਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ? ਨਗਰ ਵਾਸੀਆਂ ਨੂੰ ਇਹ ਕਹਿੰਦੇ ਹਾਂ, ਵੱਧ ਤੋਂ ਵੱਧ ਸਹਿਯੋਗ ਕਰੋ, ਰਲ ਮਿਲ ਕੇ ਆਪਾਂ ਸਾਰੇ ਪਿੰਡ ਦਾ ਭਲਾ ਕਰੀਏ, ਜੋ ਕੰਮ ਹੋਣ ਵਾਲੇ ਬਕਾਇਆ ਰਹਿੰਦੇ ਉਹਨਾਂ ਨੂੰ ਸਿਰੇ ਚਾੜੀਏ। ਧੰਨਵਾਦ।